ਕਹਿੰਦੇ ਰਾਜਾ ਵੜਿੰਗ ਹੋਰੀ ਕਹਿੰਦੇ ਜੋ ਕੁਛ ਹੋ ਰਿਹਾ ਹੈ ਸਾਰਾ ਕੁਛ ਸਕ੍ਰਿਪਟਿਡ ਹੈ, ਚੋਣਾਂ ਤੋਂ ਭੱਜ ਰਹੇ ਨੇ। ਮੈਂ ਤਾਂ ਸੁਖਬੀਰ ਬਾਦਲ ਨੂੰ ਚੈਲੰਜ ਦਿੰਦਾ ਕਿ ਉਹ ਗਿੱਦੜਬਾਹਾ ਤੋਂ ਚੋਣ ਲੜਨ। ਅਸੀਂ ਚੈਲੰਜ ਬਰਾਬਰ ਦੇ ਨਾਲ ਕਰੀਦੇ ਆ, ਜਿਹੜੇ ਕਿਸੇ ਦੇ ਲਾਗੀ ਹੋਣ ਉਹ ਕਾਂਗਰਸ ਵਾਲੇ ਲਾਗੀ ਨੇ ਜੋ ਦਿੱਲੀ ਵਾਲੇ ਕਹਿੰਦੇ ਆ। ਅਤੇ ਇਹ ਤਾਂ ਟੀ ਸ਼ਰਟ ਪਾ ਕੇ ਮੇਰੀ ਮਾਂ ਜਿਹਨੇ ਪੰਜਾਬ ਮਾਰਿਆ, ਜਿਹਨੇ ਸਥਾਨ ਢਾਏ, ਅਸੀਂ ਫੈਸਲਾ ਉਹ ਕਰਾਂਗੇ। ਅੱਜ ਰੌਲਾ ਸੱਤਾ ਦਾ ਨਹੀਂ, ਅੱਜ ਰੌਲਾ ਸਿਧਾਂਤਾਂ ਦਾ, ਅੱਜ ਰੌਲਾ ਪਛਾਣ ਦਾ। ਜਿਵੇਂ ਸਿੱਖੀ ਸਰੂਪ ਅਤੇ ਸਿੱਖ ਸੰਸਥਾਵਾਂ ਅਤੇ ਸਿੱਖ ਪਰੰਪਰਾਵਾਂ 'ਤੇ ਹਮਲੇ ਹੋ ਰਹੇ ਨੇ, ਉਹਨਾਂ ਦੀ ਪਛਾਣ ਬਣਾਈ ਮਨਪ੍ਰੀਤ ਬਾਦਲ ਦਾ ਫਾਇਦਾ ਪਹੁੰਚਾਉਣ ਲਈ ਮਨਪ੍ਰੀਤ ਨਾਲ ਸਾਡਾ ਕੋਈ ਸਾਂਝ ਨਹੀਂ। ਕਹਿੰਦੇ ਰਾਜਾ ਵੜਿੰਗ ਹੋਰੀ ਕਹਿੰਦੇ ਜੋ ਕੁਛ ਹੋ ਰਿਹਾ ਹੈ ਸਾਰਾ ਕੁਛ ਸਕ੍ਰਿਪਟਿਡ ਹੈ, ਚੋਣਾਂ ਤੋਂ ਭੱਜ ਰਹੇ ਨੇ। ਮੈਂ ਤਾਂ ਸੁਖਬੀਰ ਬਾਦਲ ਨੂੰ ਚੈਲੰਜ ਦਿੰਦਾ ਕਿ ਉਹ ਗਿੱਦੜਬਾਹਾ ਤੋਂ ਚੋਣ ਲੜਨ। ਅਸੀਂ ਚੈਲੰਜ ਬਰਾਬਰ ਦੇ ਨਾਲ ਕਰੀਦੇ ਆ, ਜਿਹੜੇ ਕਿਸੇ ਦੇ ਲਾਗੀ ਹੋਣ ਉਹ ਕਾਂਗਰਸ ਵਾਲੇ ਲਾਗੀ ਨੇ ਜੋ ਦਿੱਲੀ ਵਾਲੇ ਕਹਿੰਦੇ ਆ। ਅਤੇ ਇਹ ਤਾਂ ਟੀ ਸ਼ਰਟ ਪਾ ਕੇ ਮੇਰੀ ਮਾਂ ਜਿਹਨੇ ਪੰਜਾਬ ਮਾਰਿਆ, ਜਿਹਨੇ ਸਥਾਨ ਢਾਏ, ਅਸੀਂ ਫੈਸਲਾ ਉਹ ਕਰਾਂਗੇ। ਅੱਜ ਰੌਲਾ ਸੱਤਾ ਦਾ ਨਹੀਂ, ਅੱਜ ਰੌਲਾ ਸਿਧਾਂਤਾਂ ਦਾ, ਅੱਜ ਰੌਲਾ ਪਛਾਣ ਦਾ। ਜਿਵੇਂ ਸਿੱਖੀ ਸਰੂਪ ਅਤੇ ਸਿੱਖ ਸੰਸਥਾਵਾਂ ਅਤੇ ਸਿੱਖ ਪਰੰਪਰਾਵਾਂ 'ਤੇ ਹਮਲੇ ਹੋ ਰਹੇ ਨੇ, ਉਹਨਾਂ ਦੀ ਪਛਾਣ ਬਣਾਈ ਮਨਪ੍ਰੀਤ ਬਾਦਲ ਦਾ ਫਾਇਦਾ ਪਹੁੰਚਾਉਣ ਲਈ ਮਨਪ੍ਰੀਤ ਨਾਲ ਸਾਡਾ ਕੋਈ ਸਾਂਝ ਨਹੀਂ। ਕਹਿੰਦੇ ਰਾਜਾ ਵੜਿੰਗ ਹੋਰੀ ਕਹਿੰਦੇ ਜੋ ਕੁਛ ਹੋ ਰਿਹਾ ਹੈ ਸਾਰਾ ਕੁਛ ਸਕ੍ਰਿਪਟਿਡ ਹੈ, ਚੋਣਾਂ ਤੋਂ ਭੱਜ ਰਹੇ ਨੇ। ਮੈਂ ਤਾਂ ਸੁਖਬੀਰ ਬਾਦਲ ਨੂੰ ਚੈਲੰਜ ਦਿੰਦਾ ਕਿ ਉਹ ਗਿੱਦੜਬਾਹਾ ਤੋਂ ਚੋਣ ਲੜਨ। ਅਸੀਂ ਚੈਲੰਜ ਬਰਾਬਰ ਦੇ ਨਾਲ ਕਰੀਦੇ ਆ, ਜਿਹੜੇ ਕਿਸੇ ਦੇ ਲਾਗੀ ਹੋਣ ਉਹ ਕਾਂਗਰਸ ਵਾਲੇ ਲਾਗੀ ਨੇ ਜੋ ਦਿੱਲੀ ਵਾਲੇ ਕਹਿੰਦੇ ਆ। ਅਤੇ ਇਹ ਤਾਂ ਟੀ ਸ਼ਰਟ ਪਾ ਕੇ ਮੇਰੀ ਮਾਂ ਜਿਹਨੇ ਪੰਜਾਬ ਮਾਰਿਆ, ਜਿਹਨੇ ਸਥਾਨ ਢਾਏ, ਅਸੀਂ ਫੈਸਲਾ ਉਹ ਕਰਾਂਗੇ। ਅੱਜ ਰੌਲਾ ਸੱਤਾ ਦਾ ਨਹੀਂ, ਅੱਜ ਰੌਲਾ ਸਿਧਾਂਤਾਂ ਦਾ, ਅੱਜ ਰੌਲਾ ਪਛਾਣ ਦਾ। ਜਿਵੇਂ ਸਿੱਖੀ ਸਰੂਪ ਅਤੇ ਸਿੱਖ ਸੰਸਥਾਵਾਂ ਅਤੇ ਸਿੱਖ ਪਰੰਪਰਾਵਾਂ 'ਤੇ ਹਮਲੇ ਹੋ ਰਹੇ ਨੇ, ਉਹਨਾਂ ਦੀ ਪਛਾਣ ਬਣਾਈ ਮਨਪ੍ਰੀਤ ਬਾਦਲ ਦਾ ਫਾਇਦਾ ਪਹੁੰਚਾਉਣ ਲਈ ਮਨਪ੍ਰੀਤ ਨਾਲ ਸਾਡਾ ਕੋਈ ਸਾਂਝ ਨਹੀਂ।